ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਪਹਿਲਾ ਆਈਕਨ। ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹਰ ਕੋਈ ਆਪਣੀ ਪਗਦੜ ਦੇ ਵਿੱਚ ਮਸ਼ਗੂਲ ਹੈ ਕਿਉਂਕਿ ਅੱਗ ਬੁਝਾਉਣੀ ਬਹੁਤ ਜ਼ਰੂਰੀ ਹੈ। ਦਰਅਸਲ ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਸੈਕਟਰ 32 ਦੀਆਂ। ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਦੇ ਸੈਕਟਰ ਦੇ ਵਿੱਚ ਇਸ ਮਕਾਨ 'ਚ PG ਬਣਾਇਆ ਗਿਆ ਸੀ। ਇਸ PG ਨੂੰ ਅੱਗ ਲੱਗ ਗਈ ਜਿਸ ਵਿੱਚ ਕਰੀਬ 30 ਤੋਂ ਵੱਧ ਕੁੜੀਆਂ ਸੀ। ਪਹਿਲੀ ਜਾਣਕਾਰੀ ਦੇ ਮੁਤਾਬਕ ਜਦੋਂ ਅੱਗ ਲੱਗੀ ਤਾਂ ਇੱਕ ਕੁੜੀ ਨੇ ਤਾਂ ਕੋਠੇ ਤੋਂ ਛਾਲ ਮਾਰ ਦਿੱਤੀ, ਜਦਕਿ 3 ਗੰਭੀਰ ਰੂਪ ਦੇ ਵਿੱਚ ਅੰਦਰ ਹੀ ਬੇਸੁੱਧ ਹੋ ਗਈਆਂ, ਜਦਕਿ ਕਈਆਂ ਨੂੰ ਬਾਹਰ ਕੱਢ ਲਿੱਤਾ ਗਿਆ। ਇਸ ਘਟਨਾ ਤੋਂ ਬਾਅਦ ਮੌਕੇ 'ਤੇ ਹੜਕੰਪ ਮੱਚ ਗਿਆ। ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਕਈ ਘੰਟੇ ਬਾਅਦ ਇੱਕ ਸਫਲਤਾ ਮਿਲੀ। ਆਖਿਰਕਾਰ ਬੇਸੁੱਧ ਹਾਲਤ ਦੇ ਵਿੱਚ 3 ਕੁੜੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਪਹਿਲੀ ਜਾਣਕਾਰੀ ਦੇ ਮੁਤਾਬਕ 3 ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਮੌਕੇ 'ਤੇ ਅਗਲੀ ਕਾਰਵਾਈ ਕਰ ਰਹੀ ਹੈ। ਫਾਇਰ ਬ੍ਰਿਗੇਡ ਇਸ ਗੱਲ ਦੀ ਪੜਤਾਲ ਕਰ ਰਹੀ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਕਈ ਸਟੇਟਾਂ ਦੇ ਬੱਚੇ ਆ ਕੇ ਰਹਿੰਦੇ ਨੇ। ਇੱਥੇ ਜ਼ਿਆਦਾਤਰ ਘਰਾਂ ਦੇ ਵਿੱਚ PG ਬਣਾਏ ਗਏ ਨੇ ਅਤੇ PG ਬਣਾਉਣ ਦੇ ਵਿੱਚ ਸਾਵਧਾਨੀਆਂ ਨਹੀਂ ਵਰਤੀਆਂ ਗਈਆਂ। ਜੇਕਰ ਹਾਦਸਾ ਹੋਰ ਜ਼ਿਆਦਾ ਭਿਆਨਕ ਹੁੰਦਾ ਤਾਂ 30 ਤੋਂ ਵੱਧ ਕੁੜੀਆਂ ਇੱਥੇ ਰਹਿੰਦੀਆਂ ਸੀ। ਫਿਲਹਾਲ ਇਸ ਘਟਨਾ ਦੇ ਵਿੱਚ ਅਧਿਕਾਰਿਕ ਰੂਪ 'ਚ ਕਿੰਨਿਆਂ ਦੀ ਮੌਤ ਹੋਈ ਹੈ ਇਸ ਦੀ ਪੁਸ਼ਟੀ ਨਹੀਂ ਹੋ ਸਕੀ। ਤੁਸੀਂ ਆਪ ਹੀ ਵੇਖ ਲਵੋ ਕਿਸ ਤਰੀਕੇ ਦਾ ਮਾਹੌਲ ਸੀ। ਦੈਨਿਕ ਮੇਲ ਪੰਜਾਬੀ TV ਦੇ ਸੰਵਾਦਦਾਤਾ ਰਮੇਸ਼ ਕੁਮਾਰ ਦੀ ਰਿਪੋਰਟ ਵੇਖੋ। इनिशियली आप लोगों में जो इन्फॉर्मेशन मिली है, करीब 30 से करीब लड़कियां रहती थी, तो उसमें से 3 अभी हमें गंभीर हालत में मिली है। बाकी हम अभी बिल्डिंग इवैक्यूएट और बाकी देख रहे हैं कि 32 ले जाया गया उन्हें। हाँ, 32। रीज़न क्या था लगने का? फायर रिपोर्ट में आएगा एग्जैक्ट रीज़न। इनिशियली क्या बोला जा रहा है, किस तरह से लगी थी आप? इनिशियली अभी कुछ नहीं पता, तो फायर डिपार्टमेंट बताएगा। 3 गंभीर हैं, कोई डेथ तो नहीं हुई ना? 3 क्रिटिकल कंडीशन में है। लेट्स सी हॉस्पिटल से क्या रिपोर्ट। थोड़ा सा भाई रोशनी मार। क्या हुआ, क्या था यहाँ पे? हम आए यहाँ पर, धुआं इतना ज्यादा था जैसे लगता था कोई प्लास्टिक का धुआं है। हाँ। बहुत ज्यादा धुआं होने से तो ऊपर जब आया तो यहाँ पर इतनी आग फैली हुई थी, आगे और पीछे से आग बहुत ज्यादा फैली हुई थी। अच्छा। हमारे जवानों ने आगे आके यहाँ पर इस कमरे को पहले आग बुझाया, फिर दूसरे कमरे को आग बुझाया, तो अंदर जाना मुश्किल, इतना ज़्यादा प्लास्टिक का धुआं था, जल रहा था बर्तन, जल कपड़े जल रहे थे, दुनिया भर के डोमेस्टिक आइटम जितनी भी है। और हम पता लगा कि पीछे लड़कियाँ हैं, लेकिन पीछे जाने का कोई रास्ता नहीं था। पीछे से दीवार तोड़ के हमारा जवान अंदर कोशिश कर रहा था, अंदर जा नहीं सकता था, इतना ज़्यादा धुआं था। लेकिन वो कहते पीछे लड़कियाँ हैं, लेकिन कोशिश पूरी करी, पानी भी डाला, हमने शावर किया, पीछे हमारा जवान भी गया, लेकिन अंदर घुस नहीं सका। लेकिन इधर से उधर तोड़ के गए हम, दो लड़कियाँ अंदर धुएं से बेहोश हुए थे अंदर कमरे में, उनको निकाला। एक लड़की एक बेडरूम में, तो वो भी ज़्यादा मेरे ख्याल बंद हो चुकी थी, तो उसको निकाल के हॉस्पिटल किया पुलिस के थ्रू। और को भी रेस्क्यू कर लिया था आपने? कितने घंटे तक चला आपका ये? जब आग बुझी था 5-7 मिनट में ही हमने रेस्क्यू करके बाहर भेज दिया था, हमको ज़्यादा टाइम लगा उसमें। अब शुरुआती में आपको क्या लग रहा है कि रीज़न क्या हो सकता है यहाँ पे? रीज़न तो अभी इन्वेस्टिगेशन करेंगे, उससे पता लगेगा, अभी डिटेल नहीं कर सकते। अभी तो हम इनका ही देख रहे हैं क्या क्या है। चलो कैजुअल्टी तो हमें भेज दिए हैं, लेकिन अभी देखते हैं इनका आपका कारण क्या है, देख रहे हैं अभी तो क्या क्या सामान है, क्या था, क्या इनको सारा चेक। 3 क्रिटिकली बहुत ज़्यादा ही है, बहुत ज़्यादा क्रिटिकल केस था उनका जो तुमको हमने भेजा। और बाकी टोटल कितनी यहाँ पे लड़कियाँ रह रही हैं? एक लड़की और थी जो पीछे जंप कर गई थी, वो भाई वो इतनी ऊपर हाइट पर कैसे चढ़ी, उसने जंप कर दिया, लेकिन फ्रैक्चर हुआ सुना है, लेकिन देखा नहीं हमने, हमारे आने से पहले निकल गया था, लेकिन हमने 3 लोगों को निकाल लिया था। बाकी यहाँ पे टोटल कितनी लड़कियाँ रह रही? टोटल का भी पता करने से बात कर रहे हैं अभी, पूछते हैं कौन थे, क्या थे, किसका है ये PG, वो पूछना है अभी, इनसे इंक्वायरी कर रहे हैं। आपका नाम? मेरा नाम लाल बहादुर गौतम, स्टेशन फायर ऑफिसर चंडीगढ़।
ਹਾਦਸਾ ਚੰਡੀਗੜ੍ਹ ਦੇ ਸੈਕਟਰ 32 ਦੇ ਵਿੱਚ ਦੇਖਣ ਨੂੰ ਮਿਲਿਆ ਸੀ ਅਤੇ ਫਿਲਹਾਲ ਜਿਹਦੇ ਵਿੱਚੋਂ ਅੱਗ ਲੱਗਣ ਦੇ ਕਾਰਨ 5 ਕੁੜੀਆਂ ਗੰਭੀਰ ਰੂਪ 'ਤੇ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ 32 ਦੇ ਹੋਸਪਿਟਲ ਇਲਾਜ ਦੇ ਲਈ ਭੇਜਿਆ ਗਿਆ, ਜਿਨ੍ਹਾਂ ਵਿੱਚੋਂ 3 ਦੀ ਮੌਤ ਹੋ ਗਈ, 2 ਦਾ ਡਾਕਟਰਾਂ ਦੀ ਟੀਮ ਦੁਆਰਾ ਇਲਾਜ ਕੀਤਾ ਜਾ ਰਿਹਾ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰਦੀ ਹੈ ਅਤੇ ਫਾਇਰ ਬ੍ਰਿਗੇਡ ਦੀ ਰਿਪੋਰਟ ਦਾ ਇੰਤਜ਼ਾਰ ਕਰ ਰਹੀ ਹੈ। ਆਖਿਰ ਅੱਗ ਲੱਗਣ ਦਾ ਕਾਰਨ ਕੀ ਸੀ? ਕੈਮਰਾਮੈਨ ਰਵੀ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, ਪੰਜਾਬੀ ਟੀਵੀ, ਚੰਡੀਗੜ੍ਹ। ਚਮਤਕਾਰ ਹੁੰਦੇ ਨੇ, ਦੇਖੋ ਆਪਣੀਆਂ ਅੱਖਾਂ ਸਾਹਮਣੇ। 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ। 7 ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਹੀ ਨਾ। ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ, ਪਤੀ ਪਤਨੀ ਚੰਬਣ, ਕਾਲੇ ਜਾਦੂ ਦਾ ਖਾਤਮਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਕਰਵਾਓ, ਜਿਸ ਨੂੰ ਚਾਹੇ ਉਸ ਨੂੰ ਆਪਣੇ ਵਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ, ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ ਸੌਤਨ ਦੁਸ਼ਮਣ ਨੂੰ ਆਪਣੀਆਂ ਅੱਖਾਂ ਸਾਹਮਣੇ ਤੜਫਦਾ ਵੇਖੋ। 7082844950। ਪੰਡਿਤ ਐਮ ਕੇ ਸ਼ਰਮਾ, ਫੀਸ ਨਹੀਂ ਇਨਾਮ ਲਵਾਂਗਾ, ਧੋਖਾ ਨਹੀਂ ਕੰਮ ਕਰਾਂਗਾ, ਮਾਤਾ ਰਾਣੀ ਨੇ ਚਾਹਿਆ ਤਾਂ ਖੂਨ ਦੇ ਹੰਝੂ ਨਹੀਂ ਆਉਣ ਦੇਵਾਂਗਾ। ਪੰਡਿਤ ਮੌਲਵੀ ਤੋਂ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਜ਼ਰੂਰ ਅਜ਼ਮਾਓ। ਪੰਡਿਤ ਐਮ ਕੇ ਸ਼ਰਮਾ, ਪ੍ਰੇਮੀ ਪ੍ਰੇਮਿਕਾ ਨੂੰ ਮਿਲਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ 'ਚ ਰੁਕਾਵਟ, ਮਾਤਾ ਪਿਤਾ ਨੂੰ ਮਨਾਉਣਾ, ਇੱਕ ਵਾਰ ਮਿਲਾਓ ਫੋਨ ਤੇ ਜ਼ਰੂਰ ਅਜ਼ਮਾਓ ਆਪਣੀ ਕਿਸਮਤ। ਕਰੋ ਸੰਪਰਕ 97793995956।